ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 27 ਮਈ 2023 ਨੂੰ ਗੁਰਦੁਆਰਾ ਖਾਲਸਾ ਦੀਵਾਨ ਹਾਂਗਕਾਂਗ ਦੇ ਵਿੱਚ ਡਿਜੀਟਲ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਇਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਮਿਸਟਰ ਲਾਲ ਚੇਲਾਰਾਮ ਜੀ, ਜਿਨ੍ਹਾਂ ਨੇ ਇਹ ਡਿਜੀਟਲ ਲਾਇਬ੍ਰੇਰੀ ਦਾ ਸਾਰਾ ਖਰਚਾ ਚੁੱਕਿਆ ਤੇ ਮੇਨ ਡੋਨਰ ਨੇ ਜੋ, ਤੇ ਉਹਨਾਂ ਤੋਂ ਇਲਾਵਾ ਮਿਸਟਰ ਹੈਰੀ ਬੰਗਾ ਜੀ ਜੋ ਐਗਜ਼ੈਕਟਿਵ ਕਮੇਟੀ ਦੇ ਚੇਅਰਮੈਨ ਨੇ, ਸਰਦਾਰ ਬੂਟਾ ਸਿੰਘ ਬਰਾੜ ਜੋ ਬਿਲਡਿੰਗ ਕਮੇਟੀ ਦੇ ਚੇਅਰਮੈਨ ਨੇ, ਇਸ ਤੋਂ ਇਲਾਵਾ ਗੁਰਦੁਆਰੇ ਦੀ ਮੈਨੇਜਮੈਂਟ ਕਮੇਟੀ ਅਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਵੀ ਇਸ ਮੌਕੇ 'ਤੇ ਸ਼ਾਮਿਲ ਸੀ। ਪ੍ਰੋਗਰਾਮ ਦੀ ਸ਼ੁਰੂਆਤ ਮੁਸਕਾਨ ਸਮਤਾਨੀ ਜੀ ਵੱਲੋਂ ਕੀਤੀ ਗਈ। ਸਰਦਾਰ ਗੁਰਦੇਵ ਸਿੰਘ ਗਾਲਬ ਵੱਲੋਂ ਡਿਜੀਟਲ ਲਾਇਬ੍ਰੇਰੀ ਦੇ ਹੋਂਦ ਵਿੱਚ ਆਉਣ ਤੋਂ ਇਹਦੇ ਕੰਪਲੀਟ ਹੋਣ ਬਾਰੇ ਦੱਸਿਆ ਗਿਆ। ਬੱਚਿਆਂ ਦੇ ਬੁੱਕ ਰਿਵਿਊ ਕੰਪੀਟੀਸ਼ਨ ਕਰਵਾਏ ਗਏ, ਜਿਹਦੇ ਵਿੱਚ ਉਹਨਾਂ ਵੱਲੋਂ ਬੁੱਕ ਰਿਵਿਊ ਪੜ੍ਹ ਕੇ ਸੁਣਾਏ ਗਏ ਅਤੇ ਉਹਨਾਂ ਨੂੰ ਯੋਗ ਇਨਾਮ ਦਿੱਤੇ ਗਏ। ਡਿਜੀਟਲ ਲਾਇਬ੍ਰੇਰੀ ਕਮੇਟੀ ਦੇ ਮੈਂਬਰ ਗੁਰਮੇਲ ਸਿੰਘ ਵੱਲੋਂ ਇਹ ਮੁਕਾਬਲੇ ਕਰਵਾਉਣ ਵਿੱਚ ਬਹੁਤ ਹੀ ਯੋਗ ਭੂਮਿਕਾ ਨਿਭਾਈ ਗਈ। ਅਤੇ ਇਸ ਤੋਂ ਇਲਾਵਾ ਨਵਤੇਜ ਸਿੰਘ ਅਟਵਾਲ ਵੱਲੋਂ ਡਿਜੀਟਲ ਲਾਇਬ੍ਰੇਰੀ ਦਾ ਜੋ ਪਲੈਟਫਾਰਮ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਅਤੇ ਆਜੋ ਹੁਣ ਆਪਾਂ ਇਸ ਸਾਰੇ ਪ੍ਰੋਗਰਾਮ ਦੀਆਂ ਹਾਈਲਾਈਟਸ ਝਲਕੀਆਂ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, supporters, sevadars and our VIP guests. It is truly an honor and a privilege to welcome you all to this place that we very dearly call the Khalsa Diwan Digital Library. By Babaji's blessing, this was a vision that was created to support our future generations to stay connected with our traditions, to stay connected with our community and our culture. Over the course of the next hour, we will share the roadmap, the features, and the members who've been connected with this project to share their thoughts so we can continue being supporters and contributors to this space. With that in mind, I would like to first invite the captain of our ship, as we call him, the one who's been our absolute rock, who's conceived this vision and ensured the execution through and through, the convener of building projects, Mr. Gurdwara Singh ji. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਮਿਸਟਰ ਲਾਲ ਜੀ ਚੇਲਾਰਾਮ, ਮਿਸਿਸ ਚੇਲਾਰਾਮ, ਬੰਗਾ ਸਾਹਿਬ, ਬਰਾੜ ਸਾਹਿਬ ਜੋ ਬਿਲਡਿੰਗ ਕਮੇਟੀ ਦੇ ਚੇਅਰਮੈਨ ਆ, ਦੂਸਰੇ ਸਰਦੇਵ ਸਿੰਘ ਬਰਾੜ ਜੋ ਮੀਤ ਪ੍ਰਧਾਨ ਹੈ ਗੁਰਦੁਆਰਾ ਸਾਹਿਬ ਦੇ, ਕਿਉਂਕਿ ਭਗਤ ਸਿੰਘ ਉਹ ਹਸਪੀਟਲਾਈਜ਼ ਆ, ਇਸ ਕਰਕੇ ਉਹ ਪਹੁੰਚੇ ਆ। ਬਾਕੀ ਹੋਰ ਵੀ ਜਿਹੜੇ ਸੰਗਤਾਂ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਅੱਜ ਆਪਾਂ ਜਿਹੜੀ ਇਹ ਡਿਜੀਟਲ ਲਾਇਬ੍ਰੇਰੀ ਆ ਇਹਨੂੰ ਆਪਾਂ ਸ਼ੁਰੂਆਤ ਦੀ ਕਰਨ ਜਾ ਰਹੇ ਹਾਂ। ਇਹਦੀ ਲੋੜ ਆਪਾਂ ਨੂੰ ਕਿਉਂ ਪਈ? ਕਿਉਂਕਿ ਜਦੋਂ ਆਪਾਂ ਬਿਲਡਿੰਗ ਪ੍ਰੋਜੈਕਟ ਸ਼ੁਰੂ ਕੀਤਾ ਸੀ ਅੱਜ ਤੋਂ 7 ਸਾਲ ਪਹਿਲਾਂ, ਉਸ ਟਾਈਮ ਤੇ ਆਪਾਂ ਇਹ ਸੋਚਿਆ ਸੀਗਾ ਕਿ ਸਾਨੂੰ ਕਿਹੜੀ ਚੀਜ਼ ਚਾਹੀਦੀ ਹੈ। ਤੇ ਜੇ ਹੁਣ ਆਪਾਂ ਲਾਇਬ੍ਰੇਰੀ ਬਣਾਉਣੀ ਹੈ, ਜੇ ਲਾਇਬ੍ਰੇਰੀ ਬੜੀ ਵੱਡੀ ਬਣਾਉਣੀ ਆ ਉਹਦੇ ਲਈ ਜਗ੍ਹਾ ਵੀ ਜ਼ਿਆਦਾ ਚਾਹੀਦੀ ਆ। ਤੇ ਹੁਣ ਡਿਜੀਟਲ ਯੁੱਗ ਹੈ, ਇਸ ਕਰਕੇ ਉਸ ਟਾਈਮ ਤੇ ਦਿਮਾਗ 'ਚ ਇਹ ਗੱਲ ਆਈ ਸੀ ਕਿ ਕਿਉਂ ਨਾ ਆਪਾਂ ਇੱਕ ਡਿਜੀਟਲ ਲਾਇਬ੍ਰੇਰੀ ਬਣਾਈਏ। ਉਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਅਸੀਂ ਮੈਕਸਿਮਮ ਬੁੱਕਸ ਉੱਥੇ ਰੱਖ ਸਕਦੇ ਹਾਂ, ਕਿਉਂਕਿ ਜੇ ਅੱਜ ਆਪਾਂ 20,000 ਬੁੱਕਸ ਰੱਖਣੀ ਹੋਵੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਜਗ੍ਹਾ ਚਾਹੀਦੀ ਉਹਦੇ ਵਾਸਤੇ। ਪਰ ਜੇ ਸਾਡੇ ਕੋਲ ਉਹ ਬੁੱਕਸ ਦੀਆਂ ਸੌਫਟ ਕਾਪੀਜ਼ ਆ ਤੇ ਉਹ ਅਸੀਂ ਇੱਕ ਸਰਵਰ ਦੇ ਵਿੱਚ ਹੀ ਸਾਰੀਆਂ ਬੁੱਕਸ ਸੇਵ ਕਰ ਸਕਦੇ ਹਾਂ। ਔਰ ਉਸ ਸੋਚ ਨੂੰ ਲੈ ਕੇ ਬਿਲਡਿੰਗ ਕਮੇਟੀ ਨੇ ਵਿਚਾਰ ਕੀਤਾ ਕਿ ਜਿਹੜੀ ਆਪਾਂ ਲਾਇਬ੍ਰੇਰੀ ਬਣਾਉਣੀ ਆ ਇਹਨੂੰ ਆਪਾਂ ਡਿਜੀਟਲ ਲਾਇਬ੍ਰੇਰੀ ਬਣਾਈਏ। ਬੰਗਾ ਸਾਹਿਬ ਨੇ ਚੇਲਾਰਾਮ ਸਾਹਿਬ ਨੂੰ ਅਪਰੋਚ ਕੀਤਾ ਕਿ ਅਸੀਂ ਡਿਜੀਟਲ ਲਾਇਬ੍ਰੇਰੀ ਬਣਾਉਣ ਲੱਗੇ ਆ, ਤੇ ਇਹਨਾਂ ਨੇ ਇਹਨੂੰ ਪ੍ਰੋਜੈਕਟ ਨੂੰ ਪੂਰਾ ਸਪੋਰਟ ਦਿੱਤਾ ਔਰ ਇਹਨਾਂ ਨੇ ਇਹ ਲਾਇਬ੍ਰੇਰੀ ਵਾਸਤੇ 2 ਮਿਲੀਅਨ ਦੀ ਸੇਵਾ ਦਿੱਤੀ। ਔਰ ਇਕੱਲੀ ਸਿਰਫ ਸੇਵਾ ਹੀ ਨਹੀਂ ਦਿੱਤੀ, ਨਾਲ ਨਾਲ ਇਹਨਾਂ ਦਾ ਸਟਾਫ ਵੀ ਸਾਡੀ ਹੈਲਪ ਕਰਦਾ ਰਿਹਾ। ਕਿਉਂਕਿ ਲਾਇਬ੍ਰੇਰੀ ਬਣਾਉਣੀ ਸੌਫਟਵੇਅਰ ਖਰੀਦਣਾ ਸੌਖਾ, ਪਰ ਹਾਰਡਵੇਅਰ ਖਰੀਦਣਾ ਸੌਖਾ, ਪਰ ਜਿਹੜਾ ਸੌਫਟਵੇਅਰ ਬਣਾਉਣਾ ਉਹ ਤੇ ਕਾਫੀ ਟਾਈਮ ਲੱਗਾ। ਕਿਉਂਕਿ ਇਹ ਚੀਜ਼ਾਂ ਹੁੰਦੀਆਂ ਇਹਨਾਂ ਨੂੰ ਅੱਜ ਕੱਲ IT ਦੇ ਲੋਕ ਟੈਂਪਰ ਵੀ ਕਰ ਸਕਦੇ ਆ ਜਾਂ ਇਹਨਾਂ 'ਚ ਕੋਈ ਅਦਲਾ ਬਦਲੀ ਕਰ ਸਕਦੀ ਆ, ਉਸ ਤੇ ਕਾਫੀ ਟਾਈਮ ਲੱਗਾ। ਪਰ ਜਿਹੜੀ ਸਾਡੀ ਸਾਰੀ ਟੀਮ ਸੀ, ਇੱਕ ਆਪਾਂ ਸਬ ਕਮੇਟੀ ਬਣਾਈ ਸੀਗੀ ਬਿਲਡਿੰਗ ਕਮੇਟੀ ਤੋਂ ਪਾਸੇ ਤੇ ਜਿਹੜੀ ਇਹ ਲਾਇਬ੍ਰੇਰੀ ਦਾ ਕੰਮ ਕਰਦੀ ਸੀ, ਉਹਨਾਂ ਦੇ ਵਿੱਚ JM ਜੀ ਸੀਗੇ, ਮੇਨ ਸਾਡੇ ਮੁਸਕਾਨ ਜੀ ਸੀ। ਔਰ ਉਹਨਾਂ ਨੇ ਇੱਕ ਬਹੁਤ IT ਦਾ ਦੇਖ ਕੇ ਵੀ ਕਿਸ ਤਰ੍ਹਾਂ ਇਹਨੂੰ ਅਸੀਂ ਪ੍ਰੋਟੈਕਟ ਕਰ ਸਕਦੇ ਹਾਂ, ਜਿਹੜਾ ਸਾਡੇ ਕੋਲ ਡੇਟਾ ਇਹਨੂੰ ਕਿਵੇਂ ਪ੍ਰੋਟੈਕਟ ਕਰਕੇ ਰੱਖਣਾ। ਔਰ ਫਿਰ ਅਸੀਂ ਬਾਹਰ ਕੰਟਰੈਕਟਰ ਵੀ ਹਾਇਰ ਕੀਤੇ,
ਉਹਦੇ ਨਾਲ ਇਹ ਜਿਹੜੀ ਲਾਇਬ੍ਰੇਰੀ ਆ, ਇਸ ਤੋਂ ਬਾਅਦ ਨਵਤੇਜ ਜੀ ਉਹ ਆਪਾਂ ਨੂੰ ਦਿਖਾਉਣਗੇ ਪਾਵਰਪੁਆਇੰਟ ਤੇ ਕਿ ਲਾਇਬ੍ਰੇਰੀ ਕਿਵੇਂ ਰਨ ਕਰੇਗੀ। ਇਹਨਾਂ ਸਾਰੇ ਵੀਰਾਂ ਦਾ, ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਜਿਹਦੇ ਵੀ ਇਹਦੇ 'ਚ ਯੋਗਦਾਨ ਪਾਇਆ, ਸਭ ਦਾ ਬਹੁਤ ਬਹੁਤ ਧੰਨਵਾਦ। ਪੁਰਜੁਗ ਦੀ ਖਿਮਾ। ਹੁਣ ਜੋ ਅੱਗੇ ਪ੍ਰੋਗਰਾਮ ਹੈ ਮੁਸਕਾਨ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Now we have a very special presentation coming up, which is led by our committee member, Mr. Gurmail Singh Ji. He has Masters in Sikh Studies and has been part of the Sikh History Research Board at the Golden Temple, and it's our pleasure that we can have him support us. Can we please welcome Mr. Gurmail Ji? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਇਹ ਉਪਰਾਲਾ ਖਾਲਸਾ ਦੀਵਾਨ ਪ੍ਰਬੰਧਕ ਕਮੇਟੀ, ਬਿਲਡਿੰਗ ਕਮੇਟੀ, ਬੋਰਡ ਅਤੇ ਸਾਰੇ ਸੂਝਵਾਨ ਦਾਨੀ ਸੱਜਣਾ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜਿੱਦਾਂ ਭਾਈ ਗੁਰਦੇਵ ਸਿੰਘ ਜੀ ਗਾਲਬ ਨੇ ਹੁਣੇ ਹੀ ਆਪ ਜੀ ਨੂੰ ਦੱਸਿਆ ਹੈ ਕਿ ਸਿੱਖ ਧਰਮ ਦੇ ਵਿੱਚ ਸ਼ਬਦ ਦਾ ਬਹੁਤ ਮਹੱਤਵ ਹੈ, ਗਿਆਨ ਦਾ ਬਹੁਤ ਮਹੱਤਵ ਹੈ। ਜਦੋਂ ਆਪਾਂ ਕਹਿੰਦੇ ਹਾਂ ਬਾਣੀ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਤੋਂ ਭਾਵ ਹੈ ਗਿਆਨ, ਸ਼ਬਦ। ਔਰ ਇਹ ਗਿਆਨ ਤੇ ਸ਼ਬਦ ਪੈਦਾ ਕਿੱਥੋਂ ਹੁੰਦਾ ਹੈ? ਉਹਦਾ ਜਿਹੜਾ ਸੋਰਸ ਸਾਡੇ ਗੁਰੂ ਗ੍ਰੰਥ ਸਾਹਿਬ, ਅਤੇ ਗੁਰੂ ਗ੍ਰੰਥ ਸਾਹਿਬ ਤੇ ਆਧਾਰਿਤ ਜਿਹੜੀ ਇੱਥੇ ਲਾਇਬ੍ਰੇਰੀ ਐਸਟੈਬਲਿਸ਼ ਕੀਤੀ ਗਈ ਹੈ, ਬਹੁਤ ਹੀ ਵੱਡਾ ਅਤੇ ਮਹਾਨ ਕਾਰਜ ਹੈ। ਸੋ ਕਿਉਂਕਿ ਜੋ ਗਿਆਨ ਦਾ ਪ੍ਰਸਾਰ ਹੋਣਾ ਹੈ, ਲਾਇਬ੍ਰੇਰੀ ਤੋਂ ਹੋਣਾ ਹੈ। ਇੱਥੋਂ ਹੀ ਸਾਡੇ ਵਿਰਸੇ, ਕਲਚਰ, ਸੱਭਿਆਚਾਰ, ਭਾਸ਼ਾ, ਉਸ ਦਾ ਪ੍ਰਸਾਰ ਤੇ ਪ੍ਰਚਾਰ ਹੋਏਗਾ। ਸੋ ਦਾਸ ਜ਼ਿਆਦਾ ਸਮਾਂ ਨਹੀਂ ਲਵੇਗਾ ਕਿਉਂਕਿ ਸਮਾਂ ਆਪਣੇ ਕੋਲ ਸੀਮਿਤ ਹੈ, ਗੈਸਟ ਸਾਹਿਬਾਨ ਦਾ ਵੀ ਸਮਾਂ ਬਹੁਤ ਕੀਮਤੀ ਹੈ। ਸੋ ਪਿਛਲੇ ਕੁਝ ਦਿਨਾਂ ਦੇ ਵਿੱਚ ਇਸ ਉਦਘਾਟਨ ਤੋਂ ਪਹਿਲਾਂ, ਕਿਉਂਕਿ ਜਿੱਦਾਂ ਇਹ ਲਾਇਬ੍ਰੇਰੀ ਬਣ ਜਾਂਦੀ ਹੈ, ਸਭ ਕੁਝ ਤਿਆਰ ਹੈ, ਪਰ ਦੂਜਾ ਜਿਹੜਾ ਮੁੱਖ ਕਾਰਜ ਹੈ ਉਹ ਇਹ ਹੈ ਕਿ ਬੱਚੇ ਵੱਧ ਤੋਂ ਵੱਧ ਇਸ ਲਾਇਬ੍ਰੇਰੀ ਵਿੱਚ ਆਉਣ ਅਤੇ ਆ ਕੇ ਕਿਤਾਬਾਂ ਪੜ੍ਹਨ, ਤਾਂ ਹੀ ਇਸ ਸਾਰੇ ਕਾਰਜ ਦਾ ਫਾਇਦਾ ਹੈ। ਸੋ ਇੱਕ ਬੁੱਕ ਰਿਵਿਊ ਕੰਪੀਟੀਸ਼ਨ ਰੱਖੀ ਗਈ ਸੀ ਔਰ ਬਹੁਤ ਘੱਟ ਸਮੇਂ ਦੇ ਵਿੱਚ ਪਲਾਨ ਹੋਇਆ ਸੀ, ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 24 ਬੱਚਿਆਂ ਨੇ ਰਜਿਸਟਰ ਕੀਤਾ ਔਰ ਜਿਸ ਵਿੱਚੋਂ ਲਗਭਗ 14 ਕੁ ਬੱਚਿਆਂ ਨੇ ਸਬਮਿਸ਼ਨ ਕੀਤੀ ਆਪਣੀ। ਔਰ ਉਸ ਦਾ ਫਿਰ ਜੋ 3 ਜੱਜ ਸਾਹਿਬਾਨ ਰੱਖੇ ਗਏ, ਉਹਨਾਂ ਦਾ ਜੋ ਹੈ ਜਜਮੈਂਟ ਕਰਨ ਵਾਸਤੇ, ਔਰ ਬੱਚਿਆਂ ਨੂੰ ਸਾਰਾ ਜੋ ਜਜਿੰਗ ਕ੍ਰਾਈਟੇਰੀਆ, ਰੂਲਸ ਵਗੈਰਾ ਭੇਜੇ ਗਏ। 5 ਬੁੱਕਸ ਬੱਚਿਆਂ ਦੀ ਏਜ ਦੇ ਮੁਤਾਬਕ ਅਤੇ ਸਮੇਂ ਦੇ ਮੁਤਾਬਕ ਸਿਲੈਕਟ ਕਰਕੇ ਉਹਨਾਂ ਨੂੰ ਆਪਸ਼ਨ ਦਿੱਤਾ ਗਿਆ ਕਿ ਤੁਸੀਂ ਇੱਕ ਬੁੱਕ ਚੁਣ ਸਕਦੇ ਹੋ। ਸੋ ਬੱਚਿਆਂ ਨੇ ਬਹੁਤ ਸੀਮਤ ਸਮੇਂ ਦੇ ਵਿੱਚ, ਲਗਭਗ 10 ਦਿਨਾਂ ਦੇ ਵਿੱਚ ਆਪਣੇ ਜੋ ਬੁੱਕ ਰਿਵਿਊ ਸਬਮਿਟ ਕੀਤੇ, 200 ਤੋਂ 500 ਸ਼ਬਦਾਂ ਦੇ ਵਿੱਚ। ਸੋ ਜਿਹੜੇ ਬੱਚੇ ਸਿਲੈਕਟਡ ਨੇ ਜਾਂ ਜਿਹੜੇ ਵਿਨਰਸ ਨੇ, ਉਹਨਾਂ ਦੀ ਅਨਾਉਂਸਮੈਂਟ ਬਾਅਦ ਦੇ ਵਿੱਚ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Next, we have another very dedicated member of our committee, Mr. Navtej Singh Ji, who is going to share about the technical features of this library. Mr. Navtej Singh Ji, if I can invite you, please. ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਜੋ ਆਪਣੀ ਡਿਜੀਟਲ ਲਾਇਬ੍ਰੇਰੀ ਹੈ ਉਹਦੇ ਬਾਰੇ ਦੱਸ ਦਿੰਦਾ, ਇਨਫੋਰਮੇਸ਼ਨ ਦਿੰਦਾ ਕਿ ਆਪਣੇ ਕਿੱਦਾਂ ਇਹ ਕੰਮ ਕਰ ਰਹੀ ਹੈ, ਕਿੱਦਾਂ ਹੈ। ਤੇ ਇਹ ਆਪਣਾ ਫਰੰਟ ਪੇਜ ਹੈ ਜਿਹੜਾ ਜੋ ਸੀ ਆਪਣੇ ਇਹ ਆਏਗਾ। ਸਭ ਤੋਂ ਪਹਿਲਾ ਪੇਜ ਜਦੋਂ ਵੀ ਕੋਈ ਜਿਹੜਾ ਮੈਂਬਰ ਲਾਇਬ੍ਰੇਰੀ ਦਾ ਬਣ ਗਿਆ ਤੇ ਫਰੰਟ ਪੇਜ ਖੁੱਲੇਗਾ, ਤੇ ਉਸ ਤੋਂ ਬਾਅਦ ਜਦੋਂ ਜੋ ਵੀ ਮੈਂਬਰ ਆਪਣਾ ਪਾਸਵਰਡ ਵਗੈਰਾ ਸਾਰਿਆਂ ਦਾ ਪਾਸਵਰਡ ਸਾਈਨ ਕੀਤਾ ਜਾਵੇਗਾ, ਲੌਗਇਨ ਹੋਏਗਾ। ਤੇ ਉਸ ਤੋਂ ਜਦੋਂ ਲੌਗਇਨ ਕਰਕੇ ਸਾਰੇ ਆਪਣਾ ਅੰਦਰ ਜਾਂਦੇ ਆ ਤਾਂ ਉਸ ਤੋਂ ਅੱਗੇ ਇਹ ਆਪਣਾ ਪੋਰਟਲ ਖੁੱਲਦਾ। ਇਸ ਦੇ ਵਿੱਚ ਆਪਣੀਆਂ ਜਿਹੜੀ ਪਹਿਲੀ ਰੋ ਆ, ਇਸ ਦੇ ਵਿੱਚ ਆਪਣੀ ਈ ਬੁੱਕਸ ਆ ਜਾਂਦੀਆਂ ਨੇ। ਜਿਹੜੀ ਸੈਕੰਡ ਰੋ ਆ, ਇਹਦੇ ਵਿੱਚ ਫਿਜ਼ੀਕਲ ਬੁੱਕਸ ਆ ਜਾਂਦੀਆਂ ਨੇ। ਤੇ ਜੋ ਵੀ ਕਿਸੇ ਮੈਂਬਰ ਨੇ ਆਪਣੇ ਉੱਪਰ ਦੇਖੋ ਬੁੱਕ ਕੈਟਾਗਰੀ, ਇਹਦੇ ਵਿੱਚ ਸਾਰੀਆਂ ਆਪਣੇ ਇੰਗਲਿਸ਼ ਬੁੱਕਸ ਤੇ ਫਿਜ਼ੀਕਲ ਬੁੱਕਸ ਜਿਹੜੀਆਂ ਦੋਨੋਂ ਦੀਆਂ ਸਾਰੀਆਂ ਕੈਟਾਗਰੀਜ਼ ਇੱਥੇ ਹੈਗੀਆਂ ਨੇ। ਕੋਈ ਵੀ ਬੰਦਾ ਸਿਲੈਕਟ ਕਰ ਸਕਦਾ ਆਪਣੀ ਕੈਟਾਗਰੀ ਚੋਂ। ਫੋਰ ਐਗਜ਼ਾਮਪਲ ਇੰਗਲਿਸ਼ ਬੁੱਕਸ ਦੇ ਵਿੱਚੋਂ ਕਿਸੇ ਨੇ ਕੋਈ ਬੁੱਕ ਚੂਜ਼ ਕਰਨੀ ਆ, ਫੋਰ ਐਗਜ਼ਾਮਪਲ ਹਿਸਟਰੀ, then this is digital book ਜਿਹੜੀ history ਦੀ book ਹੈ, then can go for the details and then can read the book, and
the book will appear like this. This is the history of Punjab, 1500 to 1858. So we are trying to put more rare books into our digital library. So this is how the book will open, and anybody can, then people can access and go to wherever, what page, and they can always do the bookmarking, those everything, all the features will be there. So let's go back. Now, anybody can search any book. There is a search. So this is like normal what portal is. Everything is there. So now this program is a E+ e-library, E-class. So Mr. Choki is also here. Their team is here from E-class. So they provided the system. System is very good and very like a top class system where they have so many different features, so many things like you can rank the books, the most borrowed books, everything. There's so many features inside. So like all the members, so our Gurdev Singh Garoji is also become member of the library recently. So our membership will start now, so anyone can become library member. Though all the information will be shared soon. So like whoever read the book, like loan the books, all the information will be there. Like how many books they have loaned, how long is the time left there to return the books. So all the whole information, everything will be there. And also another part is like a circulation. And this is the part of our library's computer, what will be show, and like people, for example, we go for ordinary member and that member's name is Singh. So Mr. Singh has already loaned one book, which is like 100 stories, and then the book due date is the 7th of June, and he can renew the books. So all the things are there. It's a fully functional, like up-to-date, very modern library, and we are very proud to say that in Hong Kong, in our community, we have many thanks to Chela Ramji, ਜਿਨ੍ਹਾਂ ਦੀ ਇਹਨਾਂ ਦੀ ਜਿਹੜੀ ਮਿਹਨਤ, ਇਹਨਾਂ ਦੀ ਜਿਹੜੀ ਸਾਡੀ ਸਹਾਇਤਾ ਸਾਰੇ ਜਿਹਦੇ ਕਰਕੇ possible ਹੋਇਆ. ਤੇ now in the end I would like to just say thank you all whoever came today, and also the library team, my all the colleagues ਜਿਨ੍ਹਾਂ ਨੇ ਵੀ ਸਾਰੀ ਲਾਇਬ੍ਰੇਰੀ ਵਾਸਤੇ ਕੰਮ ਕੀਤਾ. Thank you ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ. So it's now my pleasure to invite Mr. Chelaram, our chairman of the Chelaram Foundation and the sponsor, supporter and believer of our mission here at the Digital Library, to come and say a few words, please. Mr. Chelaram. Hi everyone. I'm going to speak in English if you don't mind. I'd rather not speak in Punjabi. First of all, a little bit about Chelaram Foundation. We are the sponsors of this digital library, and we are very, very pleased because education is one of the major pillars of our foundation. And so when you look at education and we look at this institution where we are trying to promote both our Sikh and our Indian culture, tradition, history, I need to remind ourselves why we need to do these things. There was a very famous historian, Macaulay, who was asked by one of his students, why should we study history of culture and tradition? And Macaulay replied, he said, if you don't know from where you came, you won't know where you are going. So that's one of the reasons why our foundation is so interested and so promoting education in all its forms. And this is one of the prime examples of the sort of things that we are so happy to do, so happy to promote. Coming back to Sikhism, and it is said that Guru Nanak traveled throughout Sindh, and this is probably one of the reasons why Sindhis are why Guru Nanak is so much in the forefront
of the deities that Sindhis follow. In fact, I remember my mother always in our home temple, we always had a photograph of Guru Nanak. And one of the first prayers that we were taught was always Ek Onkar Satnam. And so it is somehow, although we are not Sikhs exactly, but we are followers in the same track. And it's one of the reasons why I'm so enamored. My mother actually used to come to the Gurdwara when she was alive very, very regularly, and she would take back langar, prasad back to her thing. And that is why I have, on behalf of the Charan Foundation, dedicated the digital library in memory of my mother. So I don't want to say anything more because the actual digital library has been explained so well. And you can see what a fantastic job that everybody has done on the committee, especially some of the people who we have helped to assist, especially Jang and Muskan, who have played a very important role in trying to promote the digital library. I think that's enough. We've said enough, I've said enough, but thank you again for all attending, and congratulations to everyone. Thank you. So Mr. Jang Javed, please come and share a few words and your experience as being part of this committee. वाहेगुरु जी का खालसा, वाहेगुरु जी की फतेह। Pipal Singh ji, Gurdev Singh ji, Lal Chilaram ji, Hari Banga ji, and members of the library committee, Navdev ji, Stan ji. It's a pleasure and privilege to be on this committee and work under the leadership of Gurudev ji for all of us. गुरुदेव जी के नाम में, मैं हिंदी में थोड़ा बोलूंगा, गुरुदेव जी के नाम में दोनों हैं, गुरु भी है और देव भी है। Very good. तो ये जब तक हमारे साथ रहे हैं तो हम पे गुरु और देव दोनों का आशीर्वाद रहा है। मेरे लिए सबसे बड़ी बात ये है कि मैं तो सिख नहीं हूँ, मैं तो जैनी हूँ, लेकिन मैंने इस कमिटी पे रहकर इतना सीखा है और गुरुदेव जी ने हमको इतना सिखाया है, तो मेरे लिए न सिर्फ ये सेवा का अवसर था लेकिन एक सीखने का भी अवसर था। It was as much an education for me being the only non-Sikh on the committee as it was for an opportunity and a privilege for me to serve under him. So we are all truly blessed. I know I speak for each one of us in this room that we are all truly blessed to have somebody like Gurudev ji. One had read stories about Midas. I think that I have seen one Midas now in my life. Whatever he touches turns into gold. You can just see the building. Also, I'm really touched by the graciousness of Lal Chilaram ji here, who requested me to join this committee and contribute to it. It was an opportunity to create the biggest repository in Hong Kong of Sikh and Indian culture, using technology to reach out to younger members of the Sikh faith as well as the larger community. हमारे यहाँ जो ये ज्ञान का भंडार है, वैसा तो जो सिख धर्म और हमारी भारतीय संस्कृति के बारे में है, वो हांगकांग में कभी कहीं नहीं देखने को मिलेगा, कहीं। The digital library is the first baby step to prepare the foundation for a much larger objective, which was to use the latest in technology such as virtual reality, artificial intelligence, to create an immersive experience, not only to bring alive the richness of Sikhism and Indian culture, but also to create opportunities for and encourage younger Sikhs to arm themselves with cutting-edge skills in AR, VR, and AI. Sorry, that's an alphabet soup. But really what we wanted to do is that we're looking at this as just the first step in creating something where we'll be able to have screens here, talking about Sikhism, interactive panels, even classes, and where people can immerse themselves in a Sikh metaverse or an Indian metaverse,
It's all coming, but it has to be one step at a time, and so this is the first step towards that. And I fervently hope that the Chelaram Foundation will continue to generously support the further development of what will, I am sure, become a one-of-its-kind initiative. Yes, it took time and COVID intervened, but the team worked with great dedication. Navdeep ji, just a few weeks ago, recruited an army of volunteers to help catalog all these books. Both him and Muskan here, who used her social media skills to very great effect on that front. Last but definitely not the least, I would like to thank eClass, the providers of this software, for their support and involvement in this worthy initiative. Chucky and Mandy, could you please come here and show yourselves to the rest of the audience? We really need to make sure that you're honored. Chucky? Mandy, please come here. Come up to the front. Chucky has always been there for us. He was always there at the end of a telephone line whenever we needed support. And we chose eClass simply because we knew that we wanted a software provider who could provide us support locally, and that where Gurdev ji and any of the team would not have to struggle with the system at all. And they have really, really helped. And I'm sure given their background and vast experience in the education sector here, they will have many more exciting features which we will keep on adding to the system here as time progresses. Thank you very much, everybody. Vaheguru Ji da Khalsa, Vaheguru Ji ki Fateh. Sat Sri Akal. Thank you, Jayant ji. You've really definitely echoed a lot of our feelings on the committee, and the kind of sentiments that we have for Gurdev ji and for the rest of the committee. I think we've become a small family here. We come and we spend time here, envisioning a lot of these future, aspirations that we have for our community, and we've just taken a small step towards that. So with all of those, great presentations and sentiments that have been shared, we're coming towards the end of this presentation. And our president unfortunately is hospitalized, and we wish him speedy recovery. On his behalf, we'd like to invite Pritpal Singh ji, who's the library secretary, to please come and share a few words as well in conclusion to this presentation. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਸਭ ਨੂੰ ਲਾਇਬ੍ਰੇਰੀ ਦੇ ਸ਼ੁਭ ਆਰੰਭ ਹੋਣ ਦੀ ਖੁਸ਼ੀ ਵਿੱਚ ਵਧਾਈ ਦਿੰਦੇ ਹਾਂ। ਗੁਰੂ ਸਾਹਿਬ ਜੀ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ ਹੈ, ਜਿਨ੍ਹਾਂ ਨੇ ਇਸ ਲਾਇਬ੍ਰੇਰੀ ਦਾ ਸਾਨੂੰ ਬਖਸ਼ੀ ਹੈ। ਇਸ ਖੁਸ਼ੀ ਦੇ ਮੌਕੇ ਤੇ ਅਸੀਂ ਉਹਨਾਂ ਸਾਰੇ ਦਾਨੀ ਸੱਜਣਾ ਅਤੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਲਾਇਬ੍ਰੇਰੀ ਦੀ ਸੇਵਾ ਵਿੱਚ ਤਨ ਮਨ ਧਨ ਕਰਕੇ ਯੋਗਦਾਨ ਪਾਇਆ ਹੈ। ਅਸੀਂ ਆਪ ਜੀ ਨੂੰ ਦੱਸਣ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੀਆਂ ਸਾਰੀਆਂ ਕਿਤਾਬਾਂ ਐਕਸ਼ਨ ਸੀਲ ਦੇ ਵਿੱਚ ਚੜਾਉਣ ਦਾ ਕੰਮ ਸਮਾਪਤ ਹੋ ਚੁੱਕਾ ਹੈ। ਉਹਨਾਂ ਸਾਰੀਆਂ ਕਿਤਾਬਾਂ ਉੱਤੇ ਬਾਰਕੋਡ ਵੀ ਲਗਾਏ ਗਏ ਹਨ, ਜੋ ਕਿ ਸੌਖੇ ਤਰੀਕੇ ਨਾਲ ਸੰਗਤਾਂ ਨੂੰ ਉਹ ਕਿਤਾਬਾਂ ਦਿੱਤੀਆਂ ਜਾ ਸਕਣ। ਸਾਧ ਸੰਗਤ ਜੀ, ਇਹ ਲਾਇਬ੍ਰੇਰੀ ਸਾਡੇ ਸਾਰਿਆਂ ਦੀ ਸਾਂਝੀ ਹੈ। ਆਪਣੀ ਲਾਇਬ੍ਰੇਰੀ ਵਿੱਚ ਪੰਜਾਬੀ, ਅੰਗਰੇਜ਼ੀ ਅਤੇ ਹਿੰਦੀ ਨਾਲ ਸੰਬੰਧਿਤ ਕਿਤਾਬਾਂ ਉਪਲਬਧ ਹਨ। ਆਓ ਸਾਰੇ ਰਲ ਮਿਲ ਕੇ ਆਪ ਲਾਇਬ੍ਰੇਰੀ ਦੀਆਂ ਕਿਤਾਬਾਂ ਨਾਲ ਸਾਂਝ ਪਾਈਏ ਅਤੇ ਦੂਸਰਿਆਂ ਨੂੰ ਵੀ ਗੁਰਮੁਖੀ ਲਿਪੀ ਤੇ ਕਿਤਾਬਾਂ ਨਾਲ ਜੁੜਨ ਦਾ ਸੁਨੇਹਾ ਘਰ ਘਰ ਪਹੁੰਚਾਈਏ। ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਉਪਦੇਸ਼ ਦਿੰਦੇ ਹਨ, ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਭੁੱਲ ਚੁੱਕ ਦੀ ਖਿਮਾ। ਆਓ ਸਾਰੇ ਰਲ ਮਿਲ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇ ਕੰਪੀਟੀਸ਼ਨ ਦੇ ਜੇਤੂ ਬੱਚੇ ਨੇ ਉਹਨਾਂ ਦੇ ਨਾਮ ਅਨਾਉਂਸ ਕਰਾਂਗੇ। ਗੁਰਮੇਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਪੰਜਾਬੀ ਪੁਸਤਕ ਸਮੀਖਿਆ ਦੇ ਵਿੱਚੋਂ ਜੋ ਵਿਨਰ ਹਨ, ਢਿੱਲੋਂ ਸਿਮਰਨ ਕੌਰ। ਬੋਲੇ ਸੋ ਨਿਹਾਲ। ਅੰਗਰੇਜ਼ੀ ਦੇ ਵਿੱਚ ਜੋ ਤੀਜਾ ਸਥਾਨ ਪ੍ਰਾਪਤ ਕੀਤਾ ਹੈ ਪੁਸਤਕ ਸਮੀਖਿਆ ਦੇ ਵਿੱਚ, ਉਸ ਦਾ ਬੱਚੇ ਦਾ ਨਾਮ ਹੈ ਸਿੰਘ ਕਰਮਜੋਤ। ਇਸ ਤੋਂ ਬਾਅਦ ਜੋ ਦੂਜਾ ਸਥਾਨ ਹਾਸਲ ਕੀਤਾ ਹੈ ਉਹ ਹੈ ਬਾਲੀ ਅਵਲੀਨ ਕੌਰ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਪਹਿਲਾ ਸਥਾਨ ਹਾਸਲ ਕੀਤਾ ਹੈ ਉਸ ਬੱਚੇ ਦਾ ਨਾਮ ਹੈ ਆਰਮਾ ਚੱਡਾ। ਆਰਮਾ ਚੱਡਾ ਨੇ ਬਹੁਤ ਹੀ ਵਧੀਆ ਪੁਸਤਕ ਰਿਵਿਊ ਲਿਖਿਆ ਹੈ, ਸੋ ਇਹ ਵਧਾਈ ਦੇ ਪਾਤਰ ਹਨ। ਔਰ ਸਿੱਖੀ ਦੇ ਨਾਲ ਸ਼ਾਇਦ ਇਹਨਾਂ ਨੇ ਪਹਿਲੀ ਵਾਰ ਕਿਤਾਬ ਪੜ੍ਹੀ, ਪਰ ਇਮਾਨਦਾਰੀ ਦੇ ਨਾਲ ਲਿਖਿਆ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਥੈਂਕ ਯੂ। ਤੇ ਉਹਨਾਂ ਗਾਂਧੀ ਸੱਜਣਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲਾਇਬ੍ਰੇਰੀ ਨੂੰ ਖੂਬਸੂਰਤ ਬਣਾਉਣ ਲਈ ਆਪਣਾ ਦਸਵੰਧ ਦਿੱਤਾ। ਖਾਸ ਤੌਰ ਤੇ ਚੇਲਾ ਰਾਮ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਦੇ ਪੂਰਨ ਸਹਿਯੋਗ ਨਾਲ ਅਸੀਂ ਇਸ ਖੂਬਸੂਰਤ ਲਾਇਬ੍ਰੇਰੀ ਬਣਾ ਸਕੇ ਹਾਂ। ਦਾ ਸਮੁੱਚੀ ਲਾਇਬ੍ਰੇਰੀ ਟੀਮ ਦਾ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਰੀਆਂ ਕਿਤਾਬਾਂ ਨੂੰ ਬਾਰਕੋਡਿੰਗ ਤੇ ਐਕਸਲ ਸ਼ੀਟ ਵਿੱਚ ਪਰੋਇਆ। ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਸਮੁੱਚੀ ਟੀਮ ਨੂੰ ਚੜ੍ਹਦੀ ਕਲਾ ਅਤੇ ਹਰ ਮੈਦਾਨ ਫਤਿਹ ਬਖਸ਼ਣ ਜੀ। ਹੁਣ ਗੁਰਦੇਵ ਸਿੰਘ ਜੀ ਗੱਲ ਨੂੰ ਬੇਨਤੀ ਕਿ ਦੋ ਸ਼ਬਦ ਦੇ ਨਾਲ ਸਾਂਝੀ ਕਰੀਏ। ਇਹ ਆਪਾਂ ਜਿਹੜਾ ਅੱਜ ਤੋਂ 6-7 ਸਾਲ ਪਹਿਲਾਂ ਇੱਕ ਇਨੀਸ਼ੀਏਟਿਵ ਲਿਆ ਸੀ, ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ ਨੂੰ ਉਹਦੇ ਵਿੱਚ ਸਫਲਤਾ ਬਖਸ਼ੀ। ਸਾਰਿਆਂ ਦਾ, ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਵੀ ਹਿੱਸਾ ਪਾਇਆ, ਕਿਉਂਕਿ ਦਾਸ ਤਾਂ ਇੱਕ ਛੋਟਾ ਜਿਹਾ ਇੱਕ ਸੇਵਾਦਾਰੀ ਸੀ, ਪਰ ਜਿਹੜੀ ਸਾਡੀ ਟੀਮ ਸੀ ਵਾਹਿਗੁਰੂ ਨੇ ਕਿਰਪਾ ਕਰਕੇ ਇਹੋ ਜਿਹੀ ਟੀਮ ਬਖਸ਼ੀ ਕਿ ਉਹਨਾਂ ਨੇ ਪਿਛਲੇ 4-5 ਸਾਲਾਂ ਤੋਂ ਬਹੁਤ ਮਿਹਨਤ ਕਰਕੇ ਇੱਕ ਪਾਸੇ ਬਿਲਡਿੰਗ ਬਣ ਰਹੀ ਸੀ, ਪਰ ਦੂਸਰੇ ਪਾਸੇ ਜਿਹੜੀ ਟੀਮ ਸੀਗੀ ਇਹ ਲਾਇਬ੍ਰੇਰੀ ਦੀ ਪ੍ਰਿਪੇਰੇਸ਼ਨ ਕਰ ਰਹੀ ਸੀਗੀ ਕਿ ਆਪਾਂ ਦੇਖ ਰਹੇ ਹਾਂ ਕਿ ਬਿਲਡਿੰਗ ਖੁੱਲ੍ਹੀ ਨੂੰ ਵੀ 6-7 ਮਹੀਨੇ ਹੋ ਗਏ, ਪਰ ਫਿਰ ਵੀ ਸਾਨੂੰ ਅਜੇ ਸੌਫਟਵੇਅਰ ਤਿਆਰ ਕਰਨ ਦੇ ਵਿੱਚ ਥੋੜ੍ਹੀ ਜਿਹੀਆਂ ਪ੍ਰੋਬਲਮਸ ਆ ਰਹੀਆਂ ਸੀ ਜਿਹੜੀਆਂ ਕਿ ਸੋਲਵ ਕਰ ਲਈਆਂ ਗਈਆਂ। ਹੁਣ ਆਪਾਂ ਦੇਖਿਆ ਕਿ ਲਾਇਬ੍ਰੇਰੀ ਕਿੰਨੀ ਆਪਣੀ ਮਾਡਰਨ ਆ, ਕਿਉਂਕਿ ਆਪਾਂ ਦੁਨੀਆ ਦੇ ਵਿੱਚ ਫਖਰ ਨਾਲ ਕਹਿ ਸਕਦੇ ਹਾਂ ਕਿ ਖਾਲਸਾ ਦੀਵਾਨ ਕੋਲੇ ਡਿਜੀਟਲ ਲਾਇਬ੍ਰੇਰੀ ਆ। ਔਰ ਜਿਹੜਾ ਸਾਡਾ ਟੀਚਾ ਹੈ ਕਿ ਸਾਡੇ ਕੋਲੇ ਘੱਟ ਤੋਂ ਘੱਟ 5000 ਫਿਜ਼ੀਕਲ ਬੁੱਕਸ ਹੋਣ ਔਰ ਘੱਟ ਤੋਂ ਘੱਟ 10,000 ਸੌਫਟ ਕਾਪੀ ਬੁੱਕਸ ਹੋਣ। ਔਰ ਕੋਸ਼ਿਸ਼ ਕਰਦੇ ਵਾਹਿਗੁਰੂ ਇੱਕ ਦਿਨ ਇਹੋ ਜਿਹਾ ਲਿਆਵੇ ਕਿ ਜਿੱਦਣ ਸਾਡੇ ਕੋਲੇ ਜਿਹੜੀਆਂ ਸੌਫਟ ਕਾਪੀ ਬੁੱਕਸ ਆ, ਲੱਖਾਂ ਦੀ ਤਾਦਾਦ ਦੇ ਬੁੱਕਸ ਸਾਡੇ ਕੋਲੇ ਇਹ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਕੋਲੇ ਹੋਣ। ਇਹ ਵਾਹਿਗੁਰੂ ਕਿਰਪਾ ਕਰਨਗੇ। ਔਰ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਆਪਾਂ ਸੇਵਾ ਕਰੀ ਜਾਈਏ ਤਾਂ ਕਿ ਇਹਨੂੰ ਆਪਾਂ ਹੋਰ ਵੀ ਬੁਲੰਦੀਆਂ ਤੇ ਲਿਜਾ ਸਕੀਏ। ਔਰ ਇਹਦੇ ਵਿੱਚ ਜਿਹੜੀ ਈ ਕਲਾਸ ਆ ਉਹ ਸਕੂਲਾਂ ਵਾਸਤੇ ਸੌਫਟਵੇਅਰ ਬਣਾਉਂਦੇ ਸੀਗੇ ਤੇ ਅਸੀਂ ਉਹਨਾਂ ਨੂੰ ਅਪਰੋਚ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਈ ਕਲਾਸ ਆ ਬੱਚਿਆਂ ਵਾਸਤੇ ਆ। ਉਹਨਾਂ ਨੇ ਆਪਾਂ ਨੂੰ ਉਹ ਸੌਫਟਵੇਅਰ ਥੋੜਾ ਜਿਹਾ ਅਮੈਂਡ ਕਰਕੇ ਅਸੀਂ ਈ ਲਾਇਬ੍ਰੇਰੀ ਸੌਫਟਵੇਅਰ ਉਹ ਬਣਵਾ ਲਿਆ। ਔਰ ਆਪਣੀ ਟੀਮ ਨੇ ਉਹਦੇ ਤੇ ਕਾਫੀ ਮਿਹਨਤ ਕਰਕੇ ਉਹ ਜਿਹੜਾ ਸੌਫਟਵੇਅਰ ਆ ਉਹਨੂੰ ਅਸੀਂ ਇਸ ਤਰ੍ਹਾਂ ਦਾ ਮੋਲਡ ਕਰ ਲਿਆ ਕਿ ਜਿਹੜਾ ਕਿ ਆਪਣੇ ਧਾਰਮਿਕ ਕਿਤਾਬਾਂ ਜਾਂ ਆਪਣੀਆਂ ਸਿੱਖ ਸਾਹਿਤ ਆ ਉਹਦੇ ਨਾਲ ਸਾਰਾ ਇੰਡੀਅਨ ਕਲਚਰ ਆ ਉਹ ਸਾਰੀਆਂ ਅਸੀਂ ਉਹਦੇ ਵਿੱਚ ਪਾ ਰਹੇ ਹਾਂ। ਤੇ ਵਾਹਿਗੁਰੂ ਕਰੇ ਅਜੇ ਕੰਮ ਤਾਂ ਅਜੇ ਤਾਂ ਸ਼ੁਰੂਆਤ ਹੈ, ਕੰਮ ਅਜੇ ਹੋਰ ਬਹੁਤ ਕਰਨ ਨੂੰ ਆ। ਔਰ ਦੂਸਰਾ ਜਿਹੜੀ ਹੈ ਆਪਾਂ ਲਾਇਬ੍ਰੇਰੀ ਦੇਖ ਰਹੇ ਹਾਂ ਕਿਉਂਕਿ ਅਜੇ ਫੇਸ 2 ਦਾ ਕੰਮ ਚੱਲਣਾ, ਇਸ ਕਰਕੇ ਜਿਹੜਾ ਇਹ ਰੂਮ ਆ ਥੋੜਾ ਜਿਹਾ ਕੰਪਿਊਟਰ ਇੱਕ ਸਾਈਡ ਤੇ ਕੀਤੇ ਹੋਏ ਆ। ਪਰ ਜਦੋਂ ਉਧਰ ਫੇਸ 2 ਤਿਆਰ ਹੋ ਜਾਏਗੀ ਇਹ ਜਿਹੜਾ ਕਾਨਫਰੰਸ ਰੂਮ ਹੈ ਉੱਥੇ ਚਲਿਆ ਜਾਏਗਾ। ਔਰ ਇਸ ਪੋਰਸ਼ਨ ਦੇ ਵਿੱਚ ਘੱਟ ਤੋਂ ਘੱਟ ਆਪਾਂ 50 ਕੰਪਿਊਟਰ ਲਾਵਾਂਗੇ ਤਾਂ ਕਿ ਬੱਚੇ ਕੋਈ ਵੀ ਜਾਂ ਸਿਆਣੇ ਜਦੋਂ ਵੀ ਟਾਈਮ ਹੋਵੇ ਤੁਸੀਂ ਬੁੱਕਾਂ ਕੱਢ ਕੇ ਦੇਖ ਸਕਦੇ ਆ। ਔਰ ਉਸ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਮੈਂਬਰ ਆ ਉਹ ਘਰੇ ਬੈਠੇ ਵੀ ਲਾਇਬ੍ਰੇਰੀ ਨੂੰ ਬੁੱਕਾਂ ਕੱਢ ਕੇ ਦੇਖ ਸਕਦੇ ਆ ਕਿਉਂਕਿ ਉਹ ਆਪਦਾ ਪਾਸਵਰਡ ਪਾਉਣਗੇ ਔਰ ਲੋਗਨ ਆਈਡੀ ਪਾਉਣਗੇ ਤੇ ਉਹਦੇ ਨਾਲ ਉਹ ਘਰ ਬੈਠੇ ਵੀ ਇਹ ਬੁੱਕਸ ਪੜ੍ਹ ਸਕਦੇ ਆ। ਔਰ ਵਾਹਿਗੁਰੂ ਕਿਰਪਾ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਿਆਨੀ ਕੁਲਦੀਪ ਸਿੰਘ ਜੀ USA ਵਾਲੇ ਜੋ ਕਿ ਹਾਂਗਕਾਂਗ ਦੇ ਵਿੱਚ ਸਾਬਕਾ ਗ੍ਰੰਥੀ ਸੀਗੇ, ਅੱਜ ਤੋਂ ਤਕਰੀਬਨ 76-77 ਵਿੱਚ ਉਹ ਇੱਥੇ ਗਿਆਨੀ ਜੀ ਹੁੰਦੇ ਸੀ, ਗਿਆਨੀ ਕੁਲਦੀਪ ਸਿੰਘ ਜੀ। ਉਹਨਾਂ ਨੇ ਆਪਣੀ ਲਾਇਬ੍ਰੇਰੀ ਵਾਸਤੇ ਕਿਤਾਬਾਂ ਕਾਫੀ ਭੇਜੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਸਤਨਾਮ ਸਿੰਘ ਸੀਗਾ, ਉਹ ਤੁਹਾਨੂੰ ਯਾਦ ਹੋਗਾ ਪਿਛਲੇ ਸਾਲ ਬਿਲਡਿੰਗ ਤੋਂ ਕੰਸਟਰਕਸ਼ਨ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਉਹਨਾਂ ਨੇ ਤਕਰੀਬਨ 250 ਕਿਤਾਬਾਂ ਆਪਣੀ ਲਾਇਬ੍ਰੇਰੀ ਨੂੰ ਡੋਨੇਟ ਕੀਤੀਆਂ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਜੇ ਤੁਹਾਡੇ ਕੋਲ ਕਿਤਾਬਾਂ ਹੈ ਜਿਹੜੇ ਤੁਸੀਂ ਪੜ੍ਹ ਚੁੱਕੇ ਹੋ ਤੁਹਾਨੂੰ ਨਹੀਂ ਚਾਹੀਦੀਆਂ, ਤੁਸੀਂ ਆਪਣੀ ਲਾਇਬ੍ਰੇਰੀ ਨੂੰ ਡੋਨੇਟ ਕਰ ਸਕਦੇ ਆ ਤੇ ਆਪਾਂ ਉਹ ਕਿਤਾਬਾਂ ਨੂੰ ਫਿਰ ਸਾਂਭ ਕੇ ਇੱਥੇ ਰੱਖ ਸਕਦੇ ਆ। ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।